becoming a permanent resident in Canada ਇਹ ਹੁਣ ਜ਼ਿਆਦਾ ਮੁਸ਼ਕਿਲ ਹੋ ਗਿਆ possibility of leaving Canada ਇਹ ਵੱਧ ਚੁੱਕੀ federal government ਸਰਕਾਰ ਇੱਕ ਸਿਗਨਲ ਭੇਜ ਰਿਹਾ ਵੀ ਜੇ ਤੁਸੀਂ ਇੱਥੇ ਆ ਰਹੇ ਹੋ temporary status ਦੇ ਨਾਲ ਉਹ temporary means temporary ਇੰਡਸਟਰੀ ਨੂੰ ਵੀ ਇੱਕ ਸਿਗਨਲ ਭੇਜ ਰਿਹਾ ਜੋ ਵੀ ਏਜੰਟਸ ਹੈਗੇ ਜੋ ਵੀ ਰਿਕਰੂਟਰਸ ਹੈਗੇ ਜੋ ਵੀ LMI work permit ਦਾ ਧੰਦਾ ਕਰਦੇ ਜਿਹੜਾ ਦਰਵਾਜ਼ਾ ਉਹਨਾਂ ਨੇ ਜਿਹੜਾ ਖੋਲ੍ਹਿਆ ਤੇ ਉਹਦੇ ਜ਼ਰੀਏ ਜਿਹੜੇ ਲੱਖੋਂ ਬੰਦੇ ਇੱਥੇ ਆਏ ਆ ਤੇ PR ਬਣੇ ਉਹ ਦਰਵਾਜ਼ਾ ਹੁਣ ਬੰਦ ਹੋ ਰਿਹਾ ਸਰਕਾਰ ਹੁਣ ਇਹ ਗੱਲ ਆਖ ਰਹੀ ਹੈ ਵੀ ਜੋ ਲੋਕ ਕੈਨੇਡਾ ਦੇ ਵਿੱਚ ਹੈਗੇ ਨੇ ਉਹਨਾਂ ਤੇ ਉਹ ਫੋਕਸ ਕਰਨਗੇ ਤਾਂ ਆਊਟ ਆਫ ਸਟੇਟਸ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਵੀ ਆਸ ਵੱਧ ਗਈ ਹੈ ਕਿ ਉਹਨਾਂ ਨੂੰ ਕੋਈ ਫਾਇਦਾ ਹੋਊਗਾ ਇੱਥੇ ਹੈਗੇ ਆ ਉਹਨਾਂ ਨੂੰ ਮੁਸ਼ਕਿਲ ਹੋਊਗਾ ਬਹੁਤ ਸਾਰੇ ਲੋਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਇਸਤੇਮਾਲ ਕਰਦੇ ਆ ਟੂ ਗੈਟ permanent residency क्योंकि express entry the numbers काफी high है PNP so 50% reduction काफी okay हो गया like for temporary residents to become PR 5 लाख तो लेके 1 million बंदे जिहड़े भी undocumented हैगे आ there is no उम्मीद कोई आस नहीं हैगी for amnesty program for them now refugee intake जिहड़े भी आ बंदे इत्थे हैगे temporary status विच ਉਹ ਦੇਖਣਗੇ ਵੀ ਮੈਂ ਅਸੀਂ PR ਨਹੀਂ ਬਣ ਸਕਦੇ ਕੋਈ ਰਾਹ ਨਹੀਂ ਹੈਗਾ ਅਸੀਂ ਕੋਈ ਚੱਕਰ ਵੀ ਉੱਤੇ ਚ ਆਪਾਂ ਪੈ ਗਏ ਤੇ ਆਪਾਂ ਵਾਪਸ ਨਹੀਂ ਜਾਣਾ ਚਾਹੁੰਦੇ ਨਾ ਸਰਕਾਰ ਸੋਚਦਾ ਫੈਡਰਲ ਗਵਰਨਮੈਂਟ ਸੋਚਦਾ ਵੀ ਅਗਲੇ 2 ਸਾਲ ਵਿੱਚ 1 ਮਿਲੀਅਨ ਬੰਦੇ ਆਪਣੇ ਆਪ ਵਾਪਸ ਜਾਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਬੰਦੇ ਆਪਣੇ ਆਪ ਜਾਣਗੇ ਉਹ ਸ਼ਾਇਦ ਰੈਫਿਊਜੀ ਕਲੇਮ ਕਰਨਗੇ ਤਾਂ ਬਹੁਤ ਸਾਰੇ ਲੋਕ ਆਲਰੇਡੀ ਕਰ ਚੁੱਕੇ ਆ 2.5 ਲੱਖ ਬੈਕਲੌਗ ਹੈਗਾ ਰੈਫਿਊਜੀ ਸਿਸਟਮ ਵਿੱਚ ਰਾਈਟ ਨਾਓ ਤੁਹਾਨੂੰ ਪਤਾ ਵੀ ਐਲਐਮਏ ਵਿੱਚ ਕਾਫੀ ਚੇਂਜ ਹੋ ਚੁੱਕਿਆ ਕੀ ਪਤਾ ਵੀ ਅਗਲੇ ਸਾਲ ਹੋਰ ਵੀ ਚੇਂਜ ਆ ਸਕਦੇ ਵੀ ਸ਼ਾਇਦ ਸਲੋਵੇ ਚ ਉਹ ਐਲੀਮੀਨੇਟ ਨਹੀਂ ਕਰ ਸਕਦੇ ਖਤਮ ਵੀ ਕਰ ਸਕਦੇ ਸ਼ੋਅ ਸ਼ਾਮਲ ਹੋ ਗਏ ਨੇ ਜੀ ਐਡਵੋਕੇਟ ਰਾਜ ਸ਼ਰਮਾ ਇਮੀਗ੍ਰੇਸ਼ਨ ਲਾਇਰ ਨੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੋ ਕੱਲ੍ਹ ਫੈਡਰਲ ਸਰਕਾਰ ਵੱਲੋਂ ਅਨਾਊਂਸਮੈਂਟਸ ਕੀਤੀਆਂ ਗਈਆਂ ਨੇ ਰਾਜ ਜੀ ਬਹੁਤ ਬਹੁਤ ਸਵਾਗਤ ਹੈ ਸ਼ੋਅ 'ਤੇ ਥੈਂਕ ਯੂ ਮਿਸਟਰ ਧਾਲੀਵਾਲ ਗੁੱਡ ਮਾਰਨਿੰਗ ਜੀ ਰਾਜ ਜੀ ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਤੁਹਾਡੇ ਫਸਟ ਤੁਸੀਂ ਕਿਵੇਂ ਦੇਖਦੇ ਹੋ ਜੋ ਕੱਲ੍ਹ ਫੈਡਰਲ ਸਰਕਾਰ ਨੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਅਨਾਊਂਸਮੈਂਟ ਕੀਤੀ ਹੈ ਕਟਿੰਗ ਡਾਊਨ ਔਨ ਪਰਮਨੈਂਟ ਰੈਜ਼ੀਡੈਂਸ ਨੰਬਰਸ ਮੈਂ ਤੇ ਆਈ ਗੈਸ ਕਾਫੀ ਲੋਕ ਥੋੜੇ ਜਿਹੇ I suppose ਹੈਰਾਨ ਵੀ ਨਹੀਂ ਕਹਿ ਸਕਦੇ ਸਾਨੂੰ ਪਤਾ ਸੀਗਾ ਵੀ ਰਿਡਕਸ਼ਨਸ ਆ ਰਹੇ ਆ ਕਈ ਮਹੀਨੇ ਵਾਸਤੇ ਤੁਹਾਨੂੰ ਵੀ ਪਤਾ ਰੈਡ FM ਵੀ ਇਸ ਖਬਰ ਦੇ ਉੱਤੇ ਰਿਪੋਰਟ ਕਰ ਰਹੀ ਆ ਵੀ ਕਾਫੀ ਇਮੀਗ੍ਰੇਸ਼ਨ ਚੇਂਜਸ ਆ ਚੁੱਕੇ ਆ ਸਾਡੇ ਸਿਸਟਮ ਦੇ ਵਿੱਚ ਤੇ ਬਟ the rate of change ਥੋੜਾ ਜਿਹਾ ਕੁਇਕ ਆ ਸੋ ਸਾਨੂੰ ਪਤਾ ਵੀ ਇੰਟਰਨੈਸ਼ਨਲ ਸਟੂਡੈਂਟਸ ਤੇ ਉਹਨਾਂ ਦੇ ਸਪਾਊਸਸ ਫॉर ਐਗਜ਼ਾਮਪਲ ਉਹ ਜਿਹੜੇ ਸਪਾਊਸਲ ਵਰਕ ਪਰਮਿਟਸ ਉੱਥੇ ਕਟੌਤੀ ਉੱਥੇ ਰਿਡਕਸ਼ਨ ਹੋ ਗਈ ਟੈਂਪਰੇਰੀ ਫੋਰਨ ਵਰਕਰ ਜਿਹੜਾ LMI ਉੱਥੇ ਕੁਛ ਚੇਂਜਸ ਆ ਚੁੱਕੇ ਆ ਹਾਈ ਵੇਜ ਫॉर ਐਗਜ਼ਾਮਪਲ ਲੋ ਵੇਜ ਹਾਈ ਵੇਜ ਪਰਮਨੈਂਟ ਰੈਜ਼ੀਡੈਂਟ ਨੰਬਰ ਕਈ ਦਹਾਕਿਆਂ ਵਾਸਤੇ ਇਹ ਨੰਬਰ ਜਾਂ ਤਾਂ ਸਟੇਬਲ ਰਹਿ ਚੁੱਕਿਆ ਕਰੀਬ 1% of Canada population from the 1990s ਤੋਂ ਲੈ ਕੇ ਹੁਣ ਤੱਕ ਕਈ ਟਰੂਡੋ ਗਵਰਨਮੈਂਟ ਤੱਕ ਤਾਂ ਨੰਬਰ ਕਰੀਬ 3 ਲੱਖ ਦੇ ਆਸ-ਪਾਸ 2015 ਤੋਂ ਬਾਅਦ 2016 ਤੋਂ ਬਾਅਦ with the Trudeau government ਤੁਸੀਂ ਦੇਖ ਰਹੇ ਹੋ numbers much higher ਉਹ ਚਾਹੁੰਦੇ ਸੀਗੇ 5 ਲੱਖ per year so 5 ਲੱਖ ਹੁਣ ਤੱਕ ਦੇਖੋ 2 ਸਾਲ ਪਹਿਲਾਂ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਟਰੂਡੋ ਦੀ ਇੱਕ ਟਵੀਟ ਸੀਗੀ ਵੀ ਅਸੀਂ 5 ਲੱਖ ਬੰਦੇ ਇੱਥੇ ਸਵਾਗਤ ਕੀਤਾ ਕੈਨੇਡਾ ਨੂੰ ਤੇ ਅਸੀਂ ਹੋਰ ਚਾਹੁੰਦੇ ਆ ਵੀ ਇਹ ਹੁਣ ਸਾਡਾ ਫਲੋਰ ਹੋਊਗਾ ਇਹਦੇ ਉੱਤੇ ਆਪਾਂ ਬਿਲਡ ਕਰਾਂਗੇ ਕਿਉਂਕਿ ਇਮੀਗ੍ਰੇਸ਼ਨ ਇੰਨੀ ਅਹਿਮ ਚੀਜ਼ ਹੈ ਕੈਨੇਡਾ ਵਾਸਤੇ ਉਹਨਾਂ ਦੀ ਇਕਨੋਮੀ ਵਾਸਤੇ ਤੇ 2 ਸਾਲ ਬਾਅਦ ਅਸੀਂ ਉਹੀ ਪ੍ਰਾਈਮ ਮਿਨਿਸਟਰ ਇੱਕ ਟਵੀਟ ਕਰ ਰਿਹਾ ਵੀ ਅਸੀਂ ਹੁਣ ਰਿਡਕਸ਼ਨ ਕਰ ਰਹੇ ਹਾਂ ਸੋ that's the framework ਇਹ ਬੈਕਗਰਾਉਂਡ ਤੁਹਾਨੂੰ ਸਮਝਣਾ ਹੋਣਾ ਚਾਹੀਦਾ ਜਦੋਂ ਤੁਸੀਂ ਦੇਖ ਰਹੇ ਹੋ ਵੀ ਲੋਕੀ ਹੈਰਾਨ ਕਿਉਂ ਆ ਕਿਉਂਕਿ ਦਿਹਾਕਿਆਂ ਵਾਸਤੇ ਇਹ ਨੰਬਰ ਵਧਿਆ ਇਹ ਘਟਿਆ ਨਹੀਂ ਤੇ ਹੁਣ ਜਦੋਂ ਘਟਿਆ ਉਹ 21% ਘਟਾਉਣਾ ਚਾਹੁੰਦੇ ਆ ਸੋ 5 ਲੱਖ ਤੋਂ ਲੈ ਕੇ ਅਸੀਂ ਚਾਹੁੰਦੇ ਹਾਂ ਵੀ 4 ਲੱਖ ਤੋਂ ਘੱਟ ਅਗਲੇ ਸਾਲ 3 ਲੱਖ 395,000 ਅਗਲੇ ਸਾਲ 3,80,000 2026 ਦੇ ਵਿੱਚ 3,60,000 I think 2027 ਦੇ ਵਿੱਚ so that is a significant number 21% reduction ਤੇ ਇਹ ਜਿਹੜਾ 21% reduction ਹੈ ਇਹ ਜ਼ਿਆਦਾ ਤੋਂ ਜ਼ਿਆਦਾ skilled categories ਦੇ ਉੱਤੇ impact ਹੋਊਗਾ ਰਾਜੀ ਬਹੁਤ ਸਾਰੇ ਲੋਕ ਇਹ ਗੱਲ ਆਖ ਰਹੇ ਨੇ ਕਿ ਲੇਬਰ ਪੂਲ ਸਾਡਾ ਹਰਟ ਹੋਵੇਗਾ ਕੈਨੇਡਾ ਦੀ ਆਲਰੇਡੀ ਏਜਿੰਗ ਪੋਪੂਲੇਸ਼ਨ ਹੈਗੀ ਹੈ ਉਹਦਾ ਕੀ ਬਣੂਗਾ ਤੇ ਐਟ ਦ ਸੇਮ ਟਾਈਮ ਲੋ ਫਰਟੀਲਿਟੀ ਰੇਟਸ ਵੀ ਸਾਡੇ ਨੇਗੇ ਵੈਲ ਆਈ ਥਿੰਕ ਇੱਕ ਕ੍ਰਿਟਿਸਿਜ਼ਮ ਜੋ ਵੀ ਲੋਕ ਸੋਚ ਰਿਹਾ ਵੀ
of course ਜਦੋਂ ਤੁਹਾਡੇ immigration numbers high ਆ ਤੁਹਾਡਾ GDP gross domestic product ਤਾਂ ਵੱਧਦਾ ਮਗਰ the more important number is GDP per capita ਤੇ it's true ਵੀ ਜ਼ਿਆਦਾ ਬੰਦੇ ਆਉਂਦੇ ਆ ਤੇ overall GDP ਵੱਧਦਾ ਪਰ ਜਦੋਂ ਜ਼ਿਆਦਾ ਬੰਦੇ ਆਉਂਦੇ ਆ ਫਿਰ consumer ਵੀ ਵੱਧ ਜਾਂਦੇ so per capita ਬੰਦੇ are less well off now than they were before. So ਜਦੋਂ ਤੁਸੀਂ if you can imagine ਜੇ ਤੁਸੀਂ ਤੁਸੀਂ ਇੱਕ ਪੀਜ਼ਾ ਖਾ ਰਹੇ ਹੋ ਵੀ ਠੀਕ ਹੈ ਤੁਹਾਡੇ ਕੋਲ ਵੱਡਾ ਪੀਜ਼ਾ ਹੈਗਾ ਪਰ ਜ਼ਿਆਦਾ ਬੰਦੇ ਉਹਨੂੰ ਖਾ ਰਹੇ ਆ ਜਦ ਜ਼ਿਆਦਾ ਬੰਦੇ ਉਹ ਟੇਬਲ ਤੇ ਹੈਗੇ ਆ so ਹਰ ਬੰਦੇ ਨੂੰ ਘੱਟ ਪੀਜ਼ਾ ਐਕਚੁਅਲੀ ਮਿਲੂਗਾ ਹਾਲਾਂਕਿ ਪੀਜ਼ਾ ਵੱਡਾ ਹੈਗਾ so GDP versus GDP per capita. So this is an important issue. This is something ਜਿਹੜਾ Trudeau government ਸ਼ਾਇਦ ਕੁਝ ਸਾਲਾਂ ਵਾਸਤੇ ਉਹ ਨਹੀਂ ਦੇਖ ਰਹੇ ਸੀਗੇ ਉਹ ਸਿਰਫ GDP ਦੇ ਉੱਤੇ ਦੇਖ ਰਹੇ ਸੀਗੇ but the key is GDP per capita. Now remember ਹੋਰ ਵੀ ਹੈਗੇ ਆ the issue is that ਜੇ ਉਹ population pause ਕਰਨਗੇ ਇਹਦਾ ਮਤਲਬ ਆ ਵੀ 7 ਲੱਖ ਘਰ ਉਹਨਾਂ ਨੂੰ ਨਹੀਂ ਬਣਾਉਣਾ ਪੈਣਾ. Now that's also an important issue ਕਿਉਂਕਿ housing ਦੇ ਉੱਤੇ ਕਾਫੀ pressure ਪੈ ਗਿਆ ਸੀਗਾ with the increase of immigration ਤੇ ਮੈਂ obviously ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ immigration ਦਾ ਜਿਹੜਾ ਕਾਫੀ ਵੱਧ ਚੁੱਕਿਆ ਸੀਗਾ that was in the temporary resident numbers. So right now 10 million ਸ਼ਾਇਦ 10 million ਤੋਂ ਜ਼ਿਆਦਾ temporary residents ਹੈਗੇ Canada ਵਿੱਚ international students and temporary foreign workers. So that housing pressure was a specific concern as well. The housing ਬਣਾਉਣ ਵਾਸਤੇ ਜਾਂ build ਕਰਨ ਵਾਸਤੇ that takes more time. It's easier ਇਹ ਜ਼ਿਆਦਾ ਸੌਖਾ ਹੈਗਾ ਵੀ ਅਸੀਂ ਘਟਾਈਏ the demand on new housing. So that was specifically Trudeau ਤੇ Mark Miller ਇਹਨਾਂ ਨੇ ਕਿਹਾ ਸੀਗਾ that was a specific issue for them driving this change. ਤੇ ਅਸੀਂ ਕਹਿ ਸਕਦੇ ਇਹਨੂੰ ਆਪਾਂ U-turn ਕਹਿ ਸਕਦੇ ਹਾਂ ਕਿਉਂਕਿ ਇੱਕ ਪਾਸੇ ਸਾਲ ਪਹਿਲਾਂ 2 ਸਾਲ ਪਹਿਲਾਂ ਤੋਂ ਕਹਿ ਰਹੇ ਸੀਗੇ ਵੀ ਇਹਦਾ ਤਾਂ ਸਾਨੂੰ ਵਧਾਉਣਾ ਚਾਹੀਦਾ immigration. I mean Alberta ਵੀ ਕਹਿ ਰਿਹਾ ਸੀਗਾ ਵੀ ਅਸੀਂ ਚਾਹੁੰਦੇ ਹਾਂ ਵੀ Red Deer 1 million population ਹੋ ਜੇ ਅਸੀਂ ਚਾਹੁੰਦੇ ਵੀ Alberta 10 million ਹੋ ਜੇ ਇਹ ਡੈਨੀਅਲ ਸਮਿਥ ਕਹਿ ਰਹੇ ਸੀਗੇ ਪਿਛਲੇ ਸਾਲ ਤੇ ਹੁਣ ਕੱਲ ਉਹ ਕਹਿ ਰਹੇ ਆ ਵੀ ਜਿਹੜਾ ਰਿਡਕਸ਼ਨ ਹੈਗਾ ਟਰੂਡੋ ਗਵਰਨਮੈਂਟ ਨੇ ਜਿਹੜਾ ਅਨਾਉਂਸ ਕੀਤਾ ਉਹ ਹੋਰ ਹੋਣਾ ਚਾਹੀਦਾ immigration ਹੋਰ ਘਟਾਉਣੀ ਚਾਹੀਦੀ ਆ. So very dramatic U-turns ਸਾਡੇ ਜਿਹੜੇ ਰਾਜਨੀਤਿਕ ਸਾਡੇ ਜਿਹੜੇ ਨੇਤਾ ਟਾਈਪ ਹੈਗੇ ਆ ਕਾਫੀ ਵੱਡਾ U-turn ਆਪਾਂ ਦੇਖ ਰਹੇ ਆ ਜੀ. ਸਰਕਾਰ ਹੁਣ ਇਹ ਗੱਲ ਆਖ ਰਹੀ ਹੈ ਵੀ ਜੋ ਲੋਕ ਕੈਨੇਡਾ ਦੇ ਵਿੱਚ ਹੈਗੇ ਨੇ ਉਹਨਾਂ ਤੇ ਉਹ ਫੋਕਸ ਕਰਨਗੇ ਤਾਂ ਆਊਟ ਆਫ ਸਟੇਟਸ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਵੀ ਆਸ ਵੱਧ ਗਈ ਹੈ ਕਿ ਉਹਨਾਂ ਨੂੰ ਕੋਈ ਫਾਇਦਾ ਹੋਊਗਾ ਇਸ ਅਨਾਉਂਸਮੈਂਟ ਦੇ ਨਾਲ. Well, there's two parts to your question. So number one is that ਜਿਹੜੇ ਇੱਥੇ ਹੈਗੇ ਆ ਉਹਨਾਂ ਨੂੰ ਮੁਸ਼ਕਿਲ ਹੋਊਗਾ ਹਾਲਾਂਕਿ 40% ਜਿਹੜਾ ਉਹਨਾਂ ਨੇ ਕਿਹਾ 40% of the pie ਜਿਹੜਾ ਰਹੇਗੀ ਉਹ ਹੋਊਗਾ for in Canada. ਮਗਰ ਤੁਸੀਂ ਦੇਖੋ ਵੀ ਬਹੁਤ ਸਾਰੇ ਖਾਸ ਕਰਕੇ ਸਾਡੇ ਕਮਿਊਨਿਟੀ ਬਹੁਤ ਸਾਰੇ ਲੋਕ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਇਸਤੇਮਾਲ ਕਰਦੇ ਆ ਟੂ ਗੈਟ ਪਰਮਨੈਂਟ ਰੈਜ਼ੀਡੈਂਸੀ ਕਿਉਂਕਿ ਐਕਸਪ੍ਰੈਸ ਐਂਟਰੀ ਦੇ ਨੰਬਰਸ ਕਾਫੀ ਹਾਈ ਆ ਜੇ ਆਪਾਂ ਜਨਰਲ ਡਰਾ ਦੇਖ ਰਹੇ ਹਾਂ ਤਾਂ 500 ਪੁਆਇੰਟ ਤੋਂ ਜ਼ਿਆਦਾ ਮੰਗ ਰਹੇ ਆ and then of course this category specific draws but PNP ਪਿਛਲੇ ਸਾਲ ਜਾਂ ਆਹ ਸਾਲ 120,000 ਬੰਦੇ PNP ਦੇ ਜ਼ਰੀਏ PR ਬਣੇ ਸੀਗੇ. Now 1,20,000 ਉਹ ਹੁਣ ਅੱਧ ਤੋਂ ਘੱਟ 55,000 ਅਗਲੇ ਸਾਲ. So 50% reduction. ਇਹਦਾ ਮਤਲਬ ਆ ਵੀ ਜੇ ਅਲਬਰਟਾ ਆ ਸਾਲ ਉਹਨਾਂ ਕੋਲੇ 9,000 ਕਰੀਬ ਨੋਮੀਨੇਸ਼ਨ ਸੀਗੇ Ontario ਕੋਲੇ 20,000 ਕਰੀਬ ਨੋਮੀਨੇਸ਼ਨ ਸੀਗੇ. That's a 50% reduction. ਇਹਦਾ ਮਤਲਬ ਆ ਵੀ ਅਲਬਰਟਾ ਅਗਲੇ ਸਾਲ ਕੁਝ 4,000 ਦੇ ਆਸ-ਪਾਸ 4,500 ਬੰਦੇ ਨੋਮੀਨੇਸ਼ਨ ਮਿਲਣਗੇ. So all of a sudden ਔਖਾ ਹੋ ਗਿਆ ਕਾਫੀ ਔਖਾ ਹੋ ਗਿਆ like for temporary residents to become PR ਕਿਉਂਕਿ ਇੱਕ ਪਾਸੇ ਜਿਹੜਾ PNP ਜਿਹੜੇ ਬਹੁਤ ਸਾਰੇ ਲੋਕ ਇਸਤੇਮਾਲ ਕਰ ਰਹੇ ਸੀਗੇ ਉਹ 50% ਘਟਾਉਤੀ ਉੱਥੇ and then of course express entry ਦੇ ਜਿਹੜੇ ਨੰਬਰਸ ਹੈਗੇ ਉਹ candidate ranking scores ਉਹ ਨਹੀਂ ਘਟ ਰਹੇ. So that's one side. Now ਜਿਹੜਾ ਥੋੜਾ ਦੂਸਰਾ ਸਵਾਲ ਆ ਵੀ ਜਿਹੜੇ ਬੰਦੇ ਇੱਥੇ ਕਾਗਜ਼ਾਤ ਤੋਂ ਬਿਨਾਂ ਹੈਗਾ ਮਾਰਕ ਮਿਲਰ ਨੇ ਕੱਲ ਕਿਹਾ ਸੀਗਾ in the press release ਵੀ consensus ਹੈ ਨਹੀਂ broad based amnesty program ਨਹੀਂ ਹੋਊਗਾ. ਹਾਂ ਉਹਨਾਂ ਨੇ ਕਿਹਾ ਵੀ smaller scale amnesty program ਸ਼ਾਇਦ ਉਹ ਐਲਾਨ ਕਰਨਗੇ but ਸਾਨੂੰ ਇਹ ਨਹੀਂ ਪਤਾ ਵੀ and again I don't ਮੈਨੂੰ ਝੂਠੀ ਤਸੱਲੀ ਪਸੰਦ ਨਹੀਂ ਹੈਗੀ ਸਾਨੂੰ ਨਹੀਂ ਪਤਾ ਵੀ ਉਹ smaller scale program ਕੀ ਹੋਊਗਾ ਕਿਹਦੇ ਵਾਸਤੇ ਹੋਊਗਾ. ਹੋ ਸਕਦਾ ਜਿਹੜੇ ਕੁਝ ਬੰਦੇ ਕੰਸਟਰਕਸ਼ਨ ਟ੍ਰੇਡਸ ਵਿੱਚ ਹੈਗੇ ਕੁਝ ਬੰਦੇ ਜਿਹੜੇ ਹੈਲਥ ਕੇਅਰ ਸੈਕਟਰ ਵਿੱਚ ਹੈਗੇ ਆ ਤੇ ਟੋਰਾਂਟੋ ਦੇ ਜਾਂ ਕਈ
it may be regional, it may be geographical, it may be category specific, but clearly broad-based, ਜਿਹੜੇ ਵੀ 5 ਲੱਖ ਤੋਂ ਲੈ ਕੇ 1 ਮਿਲੀਅਨ ਬੰਦੇ ਜਿਹੜੇ ਵੀ undocumented ਹੈਗੇ ਆ, there is no ਉਮੀਦ, ਕੋਈ ਆਸ ਨਹੀਂ ਹੈਗੀ for amnesty program for them. ਜੀ, ਕੈਨੇਡਾ ਦੀਆਂ ਰਿਫਿਊਜੀ ਇਨਟੇਕ ਲਈ ਜਾਂ ਹਿਊਮੈਨਿਟੇਰੀਅਨ ਇਮੀਗ੍ਰੇਸ਼ਨ ਲਈ ਕਮਿਟਮੈਂਟਸ ਨੇ, ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਟਾਰਗੇਟਸ ਉਹਨਾਂ ਨੇ ਸੈੱਟ ਕੀਤੇ ਨੇ ਉਹਦੇ ਨਾਲ ਅਲਾਈਨਡ ਨੇ ਤੇ ਰਿਫਿਊਜੀ ਐਪਲੀਕੇਸ਼ਨਸ ਦੇ ਉੱਤੇ ਵੀ ਇਹਦਾ ਅਸਰ ਪਊਗਾ ਜੀ? ਨਹੀਂ, ਕਿਉਂਕਿ ਉਹ ਇੱਥੇ there's a English ਕਹਾਵਤ that man plans and God laughs. ਹੁਣ ਜਿਹੜਾ ਰੈਫਿਊਜੀ ਇਨਟੇਕ ਹੈ ਇਹਦੇ ਉੱਤੇ ਉਹਨਾਂ ਨੂੰ ਕੋਈ ਕੰਟਰੋਲ ਨਹੀਂ ਹੈਗਾ, ਤੇ ਆਪਾਂ ਇਹ ਦੇਖ ਚੁੱਕੇ ਸੀਗੇ for example during COVID and before COVID with Roxham Road. Now refugee intake ਜਿਹੜੇ ਵੀ ਆ ਬੰਦੇ ਇੱਥੇ ਹੈਗੇ ਟੈਂਪਰੇਰੀ ਸਟੇਟਸ ਵਿੱਚ, ਉਹ ਦੇਖਣਗੇ ਵੀ ਅਸੀਂ PR ਨਹੀਂ ਬਣ ਸਕਦੇ, ਕੋਈ ਰਾਹ ਨਹੀਂ ਹੈਗਾ, ਅਸੀਂ ਕੋਈ ਚੱਕਰ ਵੀ ਉੱਤੇ ਚ ਆਪਾਂ ਪੈ ਗਏ ਤੇ ਆਪਾਂ ਵਾਪਸ ਨਹੀਂ ਜਾਣਾ ਚਾਹੁੰਦੇ। ਨਾ ਸਰਕਾਰ ਸੋਚਦਾ, ਫੈਡਰਲ ਗਵਰਨਮੈਂਟ ਸੋਚਦਾ ਵੀ ਅਗਲੇ 2 ਸਾਲ ਵਿੱਚ 1 ਮਿਲੀਅਨ ਬੰਦੇ ਆਪਣੇ ਆਪ ਵਾਪਸ ਜਾਣਗੇ। I think that's a little bit optimistic. ਮੈਨੂੰ ਨਹੀਂ ਲੱਗਦਾ ਵੀ ਬੰਦੇ ਆਪਣੇ ਆਪ ਜਾਣਗੇ, ਕਿਉਂਕਿ ਕਾਫੀ ਲੋਕ ਕਾਫੀ ਕੁਝ ਸੈਕਰੀਫਾਈਸ ਕਰਕੇ ਇੱਥੇ ਆਏ ਆ। Now, ਉਹ ਸ਼ਾਇਦ ਰੈਫਿਊਜੀ ਕਲੇਮ ਕਰਨਗੇ ਤਾਂ ਬਹੁਤ ਸਾਰੇ ਲੋਕ ਆਲਰੇਡੀ ਕਰ ਚੁੱਕੇ ਆ। 2.5 ਲੱਖ ਬੈਕਲੌਗ ਹੈਗਾ ਰੈਫਿਊਜੀ ਸਿਸਟਮ ਵਿੱਚ ਰਾਈਟ ਨਾਓ। ਇਹਦਾ ਮਤਲਬ 4-5 ਸਾਲ ਲੱਗ ਸਕਦੇ ਫॉर ਪ੍ਰੋਸੈਸਿੰਗ। ਰੈਫਿਊਜੀ ਕਲੇਮ ਜੇ ਤੁਸੀਂ ਠੀਕ ਤਰ੍ਹਾਂ ਕਰੋਗੇ, ਕਾਫੀ ਹਾਈ ਐਕਸੈਪਟੈਂਸ ਰੇਟ ਹੈਗਾ। ਰੈਫਿਊਜੀ ਕਲੇਮ ਅਪੀਲ ਹੈਗੀ ਆ, ਫੈਡਰਲ ਕੋਰਟ ਹੈਗਾ, ਤੇ ਟਾਈਮ ਮਿਲ ਜਾਂਦਾ, ਕੁਝ ਬੰਦੇ ਵਿਆਹ ਵੀ ਕਰ ਲੈਂਦੇ ਆ। ਸੋ ਉਹ ਨੰਬਰ ਇਹਨਾਂ ਦੇ ਕੰਟਰੋਲ ਵਿੱਚ ਨਹੀਂ ਹੈਗਾ, ਕਿਉਂਕਿ ਇਮੀਗ੍ਰੇਸ਼ਨ ਰੈਫਿਊਜੀ ਬੋਰਡ ਇੱਕ ਇੰਡੀਪੈਂਡੈਂਟ ਟ੍ਰਾਈਬਿਊਨਲ ਹੈਗੀ ਆ ਤੇ ਉਹ ਆਪਦੇ ਫੈਸਲਾ ਕਰਨਗੇ। ਸੋ ਰੈਫਿਊਜੀ ਸਿਸਟਮ ਉਹਨਾਂ ਨੇ ਕਿਹਾ ਵੀ ਅਸੀਂ ਇੰਨੇ ਨੰਬਰ ਚਾਹੁੰਦੇ, ਪਰ ਉਹ ਨੰਬਰ ਦੇ ਉੱਤੇ ਕੰਟਰੋਲ ਹੈ ਨਹੀਂ। ਹਾਂ, ਹਿਊਮੈਨਿਟੇਰੀਅਨ ਦੇ ਉੱਤੇ ਉਹਨਾਂ ਨੇ ਕਿਹਾ ਤਾਂ ਵੀ ਆਪਾਂ 10,000 ਬੰਦੇ ਲੈਣਗੇ, ਬਟ ਉਹਦੇ ਚ ਕੋਈ ਜ਼ਿਆਦਾ ਕਟੌਤੀ ਨਹੀਂ ਹੈਗੀ, ਕਿਉਂਕਿ ਪਿਛਲੇ ਸਾਲ ਵੀ 8,000 ਸੀਗੇ, 9,000 ਸੀਗੇ, ਇਵੇਂ ਕਰੀਬ ਸੀਗੇ। ਬਟ you're looking at reductions ਜਿੱਥੇ ਉਹ ਕਰ ਸਕਦੇ। PNP is a significant reduction, ਕਿਉਂਕਿ ਅੱਧ ਤੋਂ ਜ਼ਿਆਦਾ PNP ਦਾ ਇੱਥੇ ਇਹ ਚੁੱਭੂਗੀ। This is a problem. ਸਾਨੂੰ ਪਤਾ ਇੰਟਰਨੈਸ਼ਨਲ ਸਟੂਡੈਂਟਸ ਉਹ ਆਪਦੇ ਸਪਾਊਸਸ ਨੂੰ ਨਹੀਂ ਬੁਲਾ ਸਕਦੇ। ਸਾਨੂੰ ਪਤਾ ਇੰਟਰਨੈਸ਼ਨਲ ਸਟੂਡੈਂਟਸ ਨਵੰਬਰ ਤੋਂ ਬਾਅਦ ਪੋਸਟ ਗ੍ਰੈਡ ਵਰਕ ਪਰਮਿਟ ਉਹਨੂੰ ਨਹੀਂ ਮਿਲਣਗੇ unless they're in the particular category. ਸਾਨੂੰ ਪਤਾ ਵੀ LMA ਦੇ ਵਿੱਚ ਕਾਫੀ ਚੇਂਜ ਹੋ ਚੁੱਕਿਆ। ਕੀ ਪਤਾ ਵੀ ਅਗਲੇ ਸਾਲ ਹੋਰ ਵੀ ਚੇਂਜ ਆ ਸਕਦੇ, ਵੀ ਸ਼ਾਇਦ ਲੋਵੇ ਜੋ ਉਹ ਐਲੀਮੀਨੇਟ ਨਹੀਂ ਕਰ ਸਕਦੇ, ਖਤਮ ਵੀ ਕਰ ਸਕਦੇ। ਪਤਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੰਟਰਨੈਸ਼ਨਲ ਸਟੂਡੈਂਟਸ, ਟੈਂਪਰੇਰੀ ਫੋਰਨ ਵਰਕਰਸ, ਹੁਣ PR ਜਿਹੜੇ ਵੀ ਉਹ ਕਹਿ ਰਹੇ ਆ, ਸਾਰਿਆਂ ਨੂੰ ਇਹ on some level ਸ਼ੁਭ ਕਰਮਨ ਇਹ ਐਲਾਨ ਹੈਗਾ। this is a signal. ਫੈਡਰਲ ਗਵਰਨਮੈਂਟ ਸਰਕਾਰ ਇੱਕ ਸਿਗਨਲ ਭੇਜ ਰਿਹਾ ਵੀ ਜੇ ਤੁਸੀਂ ਇੱਥੇ ਆ ਰਹੇ ਹੋ ਟੈਂਪਰੇਰੀ ਸਟੇਟਸ ਦੇ ਨਾਲ, ਉਹ ਟੈਂਪਰੇਰੀ ਮੀਨਸ ਟੈਂਪਰੇਰੀ। ਇੱਕ ਸਿਗਨਲ ਭੇਜ ਰਿਹਾ ਸਾਰਿਆਂ ਨੂੰ, ਇੰਡਸਟਰੀ ਨੂੰ ਵੀ ਇੱਕ ਸਿਗਨਲ ਭੇਜ ਰਿਹਾ, ਜੋ ਵੀ ਏਜੰਟਸ ਹੈਗੇ, ਜੋ ਵੀ ਰਿਕਰੂਟਰਸ ਹੈਗੇ, ਜੋ ਵੀ LMI ਵਰਕ ਪਰਮਿਟ ਦਾ ਧੰਦਾ ਕਰਦੇ, there's a signal that we're tightening our belts, that ਦਰਵਾਜ਼ਾ ਜਿਹੜਾ ਵੀ ਹੈਗਾ ਕੈਨੇਡਾ ਦਾ ਜਿਹੜਾ ਖੁੱਲਾ ਸੀਗਾ, ਜਿਹੜਾ ਉਹਨਾਂ ਨੇ ਖੋਲਤਾ। To be clear, ਇਹ ਸਾਰੇ ਪਾਲਿਸੀ ਉਹਨਾਂ ਦੇ ਹੈਗੇ ਆ, ਤੇ ਉਹ ਜਿਹੜਾ ਦਰਵਾਜ਼ਾ ਉਹਨਾਂ ਨੇ ਜਿਹੜਾ ਖੋਲਿਆ ਤੇ ਉਹਦੇ ਜ਼ਰੀਏ ਜਿਹੜੇ ਲੱਖੋਂ ਬੰਦੇ ਇੱਥੇ ਆਏ ਆ ਤੇ PR ਬਣੇ, ਉਹ ਦਰਵਾਜ਼ਾ ਹੁਣ ਬੰਦ ਹੋ ਰਿਹਾ। ਜੀ, ਰਾਜੀ ਸਰਕਾਰ ਨੇ ਇਹ ਵੀ ਅਨਾਊਂਸ ਕੀਤਾ ਸੀ ਵੀ ਜਿਹੜੇ ਲੋਕ LMIA ਲੈਂਦੇ ਨੇ ਜਾਂ ਜਿਹੜੇ LMIA ਤੇ ਹੈਗੇ ਨੇ ਉਹਨਾਂ ਦੀ ਵੇਜ ਇਨਕਰੀਜ਼ ਕੀਤੀ ਜਾਵੇਗੀ, ਤਾਂ ਇਹਦਾ ਓਵਰਆਲ ਇੰਪੈਕਟ ਪੈਣਾ ਜੀ LMIA ਤੇ? LMI obviously ਜੋ ਵੀ ਬੰਦੇ ਕੋਸ਼ਿਸ਼ ਕਰ ਰਹੇ LMI ਵਾਸਤੇ, ਉਹ ਤਾਂ ਅਫਕੋਰਸ ਉਹਦੇ ਰਿਕੁਆਇਰਮੈਂਟਸ ਦੇ ਮੁਤਾਬਿਕ ਜਾਣਗੇ। ਨਾਓ 20% ਇਨਕਰੀਜ਼ ਤੁਸੀਂ ਦੇਖੋਗੇ ਹੁਣ ਐਡਵਰਟਾਈਜ਼ਮੈਂਟ, ਫੂਡ ਸਰਵਿਸ ਸੁਪਰਵਾਈਜ਼ਰ ਜੇ ਉਹ $30 $32 per hour, ਲੋਕੀ ਤਾਂ ਫਿਰ ਵੀ ਕੋਸ਼ਿਸ਼ ਕਰਨਗੇ, ਕਿਉਂਕਿ LMI ਦੇ ਨਾਲ ਕਾਫੀ ਸਹੂਲਤਾਂ ਮਿਲ ਸਕਦੀਆਂ। LMI ਦੇ ਨਾਲ ਵਰਕ ਪਰਮਿਟ, LMI ਦੇ ਨਾਲ PR processing ਹੀ ਹੋ ਸਕਦੀ ਹੈ। ਸੋ of course ਇੱਥੇ ਕਾਫੀ restrictions ਹੋਣਗੇ। of course 6% ਜੇ unemployment rate 6% ਤੋਂ ਘੱਟ ਹੈਗੇ, like ਉਹ ਤਾਂ there's going to be a refusal to process.
So, and again, bear in mind, Shub Karman, ਇੱਥੇ LMI ਦੇ restrictions ਕਾਫੀ ਛੇਤੀ ਕਰ ਸਕਦੇ ਆ, ਇੱਥੇ ਤਾਂ refusal to process ਕਰ ਸਕਦੇ ਆ, regional specific restrictions ਵੀ ਕਰ ਸਕਦੇ ਆ, ਹਾਂਜੀ। So ਮੈਨੂੰ ਇਹੀ ਉਮੀਦ ਜਾਂ expectation ਹੈਗੀ ਹੈ ਵੀ LMI ਦੇ ਤੇ ਕਾਫੀ ਤਬਦੀਲੀ, ਕਾਫੀ changes ਆ ਰਹੇ, ਕਾਫੀ restrictions ਹੋਣਗੇ, and there's a clear pressure that hiring a temporary foreign worker will be of last resort. ਜੀ ਤੇ ਰਾਜ ਜੀ ਐਂਡ ਵਿੱਚ ਤੁਹਾਡੇ ਕੋਈ ਕਲੋਜ਼ਿੰਗ ਰਿਮਾਰਕਸ ਪਲੀਜ਼? ਐਂਡ ਵਿੱਚ ਕਲੋਜ਼ਿੰਗ ਰਿਮਾਰਕਸ ਇਜ਼ that ਬਹੁਤ ਸਾਰੇ ਲੋਕ ਸ਼ੁਭ ਕਰਮਨ ਆਈ ਗੈਸ ਉਹਨਾਂ ਨੂੰ ਇਹ ਰਿਅਲਾਈਜ਼ੇਸ਼ਨ ਹੋਣਾ ਚਾਹੀਦਾ ਵੀ ਕਾਫੀ ਲੋਕ ਨੂੰ ਵਾਪਸ ਜਾਣਾ ਹੋਊਗਾ ਤੇ ਜਾਂ ਤਾਂ ਇਹਦੇ ਬਾਰੇ ਸੋਚਣ ਲੱਗ ਜਾਣ। ਇਹ ਜਿਹੜੀ ਪੋਸੀਬਿਲਿਟੀ ਸੀਗੀ ਜਦੋਂ ਤੁਸੀਂ ਆਏ ਸੀਗੇ, ਤੁਸੀਂ ਸੋਚਿਆ ਸੀਗਾ ਵੀ ਅਸੀਂ PR ਬਣ ਜਾਵਾਂਗੇ, that there's a probability ਵੀ ਆਪਾਂ ਬਣ ਜਾਵਾਂਗੇ, ਤੇ ਹੁਣ ਤੁਹਾਨੂੰ ਇਹ ਸੋਚਣਾ ਹੋਊਗਾ ਵੀ there's only a possibility ਵੀ ਤੁਸੀਂ PR ਬਣ ਜਾਓਗੇ। ਸੋ ਇਹ ਜਿਹੜੀ expectations ਹੈਗੀ ਆ ਇਹ recalibration ਹੋਣੀ ਚਾਹੀਦੀ ਹੈ, and that's unfortunate, you know, ਤੇ ਇਹ ਜਿਹੜੀ expectation ਹੈਗੀ ਆ ਇਹ expectation ਸੁਪਨੇ ਦੇ ਵਿੱਚ ਤਾਂ ਨਹੀਂ ਮਿਲੇ ਲੋਕਾਂ ਨੂੰ, ਇਹ ਐਕਸਪੈਕਟੇਸ਼ਨ ਆਈ ਸੀਗੀ ਗਵਰਨਮੈਂਟ ਦੇ ਪਾਲਿਸੀ ਕਰਕੇ, ਤੇ ਜਿਹੜੇ ਵੀ ਦੂਸਰੇ ਬੰਦੇ ਆਏ ਸੀਗੇ ਉਹਨਾਂ ਦੇ ਜਿਹੜੇ ਵੀ ਹਾਨ ਦੇ ਆਏ ਸੀਗੇ ਉਹ ਵੀ ਸਾਰੇ PR ਬਣ ਚੁੱਕੇ ਸੀਗੇ। ਸੋ ਇਟਸ ਅਨਫੋਰਚੂਨੇਟ ਕਿਉਂਕਿ ਕਾਫੀ ਸੁਪਨੇ ਆਈ ਥਿੰਕ ਟੁੱਟ ਜਾਣਗੇ in this process, and let's put it this way, ਹੋਰ ਵੀ changes ਆ ਰਹੇ। This is the new ceiling, I believe, ਕਿਉਂਕਿ ਜੇ liberal government ਇਹ ਕਰ ਰਹੀ ਹੈ ਤੇ election ਤਾਂ ਆ ਰਿਹਾ ਤੇ ਸਰਕਾਰ ਬਦਲ ਵੀ ਸਕਦਾ, ਤੇ ਦੂਸਰਾ ਸਰਕਾਰ ਕੰਜ਼ਰਵੇਟਿਵ ਹੋਊਗਾ ਤੇ ਉਹ that's ਕੰਜ਼ਰਵੇਟਿਵ ਸਰਕਾਰ ਉਹ ਕੋਈ ਚੇਂਜਸ ਨਹੀਂ ਕਰਨਗੇ, ਸ਼ਾਇਦ ਉਹ ਹੋਰ ਘਟਾਉਣਗੇ ਨੰਬਰਸ, ਹੋਰ ਮੁਸ਼ਕਿਲ ਕਰਨਗੇ। ਸੋ ਬਿਕਮਿੰਗ ਅ ਪਰਮਨੈਂਟ ਰੈਜ਼ੀਡੈਂਟ ਇਨ ਕੈਨੇਡਾ ਇਹ ਹੁਣ ਜ਼ਿਆਦਾ ਮੁਸ਼ਕਿਲ ਹੋ ਗਿਆ ਤੇ ਆਫ ਕੋਰਸ ਪੋਸੀਬਿਲਿਟੀ ਆਫ ਲੀਵਿੰਗ ਕੈਨੇਡਾ ਇਹ ਵੱਧ ਚੁੱਕਿਆ। ਜੀ ਤੇ ਰਾਜ ਜੀ ਸਾਡੇ ਨਾਲ ਸਾਰੀ ਆਪਣੀ ਐਕਸਪਰਟਾਈਜ਼ ਇਨਸਾਈਟ ਸ਼ੇਅਰ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਥੈਂਕ ਯੂ। Thank you, Mr. Dhaliwal.